ਇਹ 'ਚ ਜਿਵੇਂ ਜੀ ਕੱਲ੍ਹ ਦਾ ਇਹ ਡਿਫਰੈਂਟ ਡਿਫਰੈਂਟ ਚੈਨਲਸ 'ਤੇ ਚੱਲ ਰਿਹਾ ਔਰ ਮੇਰੀ ਫੋਨੋਜ਼ ਵੀ ਕਈ ਜਗ੍ਹਾ ਹੋਈ ਸੀਗੀ ਇਹਦੇ 'ਚ ਉਹੀ 31 ਤਰੀਕ ਦਾ ਵਕੂਆ ਸੀਗਾ ਅਤੇ ਇਹ ਅਲਟੀਮੇਟਲੀ 3 ਤਰੀਕ ਨੂੰ ਜਾ ਕੇ ਪਰਚਾ ਦਰਜ ਹੁੰਦਾ ਔਰ ਉਹਦੇ 'ਚ ਇਹ ਜਿਹੜੀ ਲੇਡੀ ਨਾਲ ਇਹ ਮੰਦਭਾਵਨਾ ਘਟਨਾ ਵਾਪਰੀ ਹੈ ਉਹਦੇ ਬੇਟੇ ਨੇ ਲਾ ਮੈਰਿਜ ਕੀਤੀ ਸੀ ਕਿਸੇ ਦੀ ਬੇਟੀ ਦੇ ਨਾਲ ਔਰ ਉਹ ਲੇਡੀ ਜਿਨ੍ਹਾਂ ਦੀ ਬੇਟੀ ਸੀਗੀ ਉਹ ਆਪਣੇ ਦੋ ਬੇਟਿਆਂ ਦੇ ਨਾਲ ਅਤੇ ਦੋ ਅਣਪਛਾਤੇ ਬੰਦਿਆਂ ਦੇ ਨਾਲ ਇਹਨਾਂ ਨੂੰ ਲਾਂਭਾ ਜਿਹਾ ਦੇਣ ਜਾਂਦੀ ਆ ਔਰ ਘਰ ਉੱਥੇ ਬੈਂਸ ਬਸਈਆ ਹੋ ਜਾਂਦਾ। ਬੈਂਸ ਬਸਈਆ ਜਿਹੜਾ ਉਹ ਹੱਥੋਂ ਪਾਈ ਤੱਕ ਪਹੁੰਚ ਜਾਂਦਾ। ਹੱਥੋਂ ਪਾਈ ਦੇ ਵਿੱਚ ਜਿਹੜੀ ਆ ਉਹ ਲੇਡੀ ਦੀ ਸ਼ਰਟ ਜਿਹੜੀ ਫਟ ਜਾਂਦੀ ਹੈ ਔਰ ਉਹ ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਇੱਕ ਬੇਟਾ ਹੈਗਾ ਉਹ ਗੁਰਸ਼ਰਨ ਦੋਸ਼ੀ ਸੀਗਾ ਉਹਨੇ ਇਹਦੀ ਵੀਡੀਓ ਬਣਾ ਲਈ ਔਰ ਵੀਡੀਓ ਬਣਾਉਣ ਤੋਂ ਬਾਅਦ ਉਦੋਂ ਤੱਕ ਇਹਨਾਂ ਨੂੰ ਨਹੀਂ ਸੀ ਪਤਾ ਵੀ ਸਾਡੀ ਕੋਈ ਵੀਡੀਓ ਬਣੀ ਹੈ। ਇਹਨਾਂ ਨੇ ਕੰਪਲੇਂਟ ਕੀਤੀ ਸੀ ਔਰ ਇੱਕ ਦੋ ਦਿਨ ਇਹੀ ਵੇਟ ਕਰਦੇ ਰਹੇ ਵੀ ਸ਼ਾਇਦ ਬੈਠ ਬਿਠਾ ਕੇ ਕੋਈ ਗੱਲ ਹੋ ਜਾਵੇ ਵੀ ਬੱਚਿਆਂ ਨੇ ਜੇ ਕਰ ਲਈ ਗਲਤੀ ਅਤੇ ਇਹਨਾਂ 'ਚ ਵੱਡਿਆਂ ਦਾ ਕੀ ਕਸੂਰ ਹੈ। ਬਟ ਇਹਨਾਂ ਦਾ ਸਮਝੌਤਾ ਕੋਈ ਸਿਰੇ ਨਹੀਂ ਚੜਿਆ। ਉਸ ਤੋਂ ਬਾਅਦ ਜਦੋਂ ਪਰਚਾ ਦਰਜ ਹੋ ਗਿਆ ਅਤੇ ਉਹਨਾਂ ਨੇ ਮਹਿਸੂਸ ਕੀਤਾ ਵੀ ਹੁਣ ਪਰਚਾ ਵੀ ਦਰਜ ਹੋ ਗਿਆ ਤਾਂ ਉਹਨਾਂ ਨੇ ਚੱਕ ਕੇ ਜਿਹੜੀ ਵੀਡੀਓ ਸੀ ਉਹ ਵਾਇਰਲ ਕਰਤੀ ਔਰ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਮੀਡੀਏਟਲੀ ਅਸੀਂ ਉਸ ਤੋਂ ਜਿੱਦਣ ਦਾ ਪਰਚਾ ਦਰਜ ਹੋਇਆ ਸੀ ਪੁਲਿਸ ਪਾਰਟੀ 'ਚ 3-4 ਅਸੀਂ ਸਪੈਸ਼ਲ ਇਸੇ ਕੰਮ 'ਤੇ ਲਾਈਆਂ ਸੀ ਜਿਨ੍ਹਾਂ 'ਚੋਂ SHO ਖਾਲੜਾ ਦੀ ਜਿਹੜੀ ਪਾਰਟੀ ਸੀ ਉਹਨਾਂ ਨੂੰ ਇੱਕ ਕਾਮਯਾਬੀ ਮਿਲੀ ਕਿਉਂਕਿ ਉਹਨਾਂ ਨੂੰ ਇਹ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੋਂ ਸ਼ਾਇਦ ਵੇਰਕਾ ਜਾਂ ਅੰਮ੍ਰਿਤਸਰ ਤੋਂ ਬੱਸ ਸਟੈਂਡ ਤੋਂ ਇਹ ਬੱਸ ਫੜ ਕੇ ਅਤੇ ਜਾਣਗੇ ਔਰ ਉੱਥੋਂ ਅੱਗੇ ਸ਼ਾਇਦ ਬੰਬੇ ਨਿਕਲਣ ਦੀ ਇਹਨਾਂ ਦੀ ਤਿਆਰੀ ਸੀ ਪਰ ਉਹਨਾਂ ਨੇ ਇਨਫੋਰਮੇਸ਼ਨ ਦੇ ਆਧਾਰ 'ਤੇ ਇਹਨਾਂ ਨੂੰ ਉੱਥੋਂ ਇੱਕ ਜਣੇ ਨੂੰ ਵੇਰਕਾ ਤੋਂ ਔਰ ਦੋ ਜਣਿਆਂ ਨੂੰ ਜਿਹੜਾ ਬੱਸ ਸਟੈਂਡ ਤੋਂ ਅੰਮ੍ਰਿਤਸਰ ਤੋਂ ਕਾਬੂ ਕਰ ਲਿਆ ਔਰ ਇਹ ਹਜੇ ਤੱਕ ਦੀ ਜਿਹੜੀ ਪੁੱਛਗਿੱਛ ਹੈ। ਬਾਕੀ ਇਹਨਾਂ ਦਾ ਰਿਮਾਂਡ ਲੈ ਕੇ ਅਸੀਂ ਮਜ਼ੀਦ ਪੁੱਛਗਿੱਛ ਕਰਾਂਗੇ। ਨਹੀਂ, ਦੋ ਜਣੇ ਹਜੇ ਅਬਸਕੋਂਡਿੰਗ ਹੈ ਜੀ। ਇੱਕ ਇਹਦਾ ਬੇਟਾ ਹੈਗਾ ਜਿਹੜਾ ਬਾਈ ਨੇ ਮੁਲਜ਼ਮ ਹੈਗਾ ਲੇਡੀ ਦਾ ਔਰ ਇੱਕ ਅਣਪਛਾਤਾ ਵਿਅਕਤੀ ਜਿਹੜਾ ਉਹ ਹਜੇ ਰਿਮਾਂਡ। ਕਾਸਟ ਸੇਮ ਹੈ ਜੀ, ਕਾਸਟ ਸੇਮ ਹੈ। ਇਹ ਸਾਰੇ ਭੱਠੇ ਦੇ ਕੰਮ ਕੁੰਮ ਕਰਦੇ ਆ ਜੀ ਇੱਟਾਂ ਪੱਥਰ ਦਾ। ਸਰ ਕੋਈ ਇਹਨਾਂ ਦੇ ਪਰਿਵਾਰ ਦੀ ਸੁਰੱਖਿਆ ਲਈ ਕੋਈ ਪ੍ਰਬੰਧ ਕੀਤੇ ਗਏ? ਸੁਰੱਖਿਆ ਲਈ ਮੈਂ ਆਪ ਖੁਦ ਲੇਡੀ ਨੂੰ ਮਿਲਿਆ ਸੀ ਜੀ। ਉਹਨਾਂ ਨੂੰ ਕੋਈ ਐਸਾ ਉਹਨਾਂ ਦੇ ਅੰਦੇਸ਼ਾ ਦਾ ਜਾਰੀ ਨਹੀਂ ਕੀਤਾ ਬਟ ਫਿਰ ਵੀ ਮੈਂ ਲੋਕਲ SHO DSP ਸਾਹਿਬ ਇਹਨਾਂ ਨੂੰ ਹਦਾਇਤ ਕਰਤੀ ਹੈ ਕਿ ਜੋ ਵੀ ਉਹ ਚਾਹੁੰਦੇ ਉਹਨਾਂ ਦੀ ਸੁਰੱਖਿਆ ਨੂੰ ਪੂਰਨ ਯਕੀਨੀ ਬਣਾਇਆ। ਹਾਂਜੀ ਬਿਲਕੁਲ ਲੱਗੇ ਹੋ ਜੀ। ਅਸੀਂ ਆਲਰੇਡੀ ਰਿਕੁਐਸਟ ਇਹਨਾਂ ਨੇ ਸਾਡੇ ਸੋਸ਼ਲ ਮੀਡੀਆ ਵੱਲੋਂ ਚਲੀ ਗਈ ਹੈ, ਜਲਦੀ ਡਿਲੀਟ ਹੋ ਜਾਵੇਗੀ ਜੀ।